अस्सलामुअलैकुम जी। अज साढ़े कोल आई है होंडा CD70 नो मॉडल ते एदी वायरिंग दा आ हाल आ ते असी हुण जिहड़ा ना एदी वायरिंग पूरी नवीं पावांगे ते जल्दी खोलदे हैं मोटरसाइकिल। एदी सीट खुलेगी, फिल्टर बाहर निकलेगा, हैडलाइट खोलांगे। हैडलाइट खोलने तो बाद सारियां ਇਹਦੇ कनैक्शन उतार के ते वायरिंग बाहर काढ़ लवांगे। ये वायरिंग निकल गई सारी ते असीं नवीं वायरिंग ਇਹਦੇ 'ਚ पावांगे अपनी। एक हुरैरा एक टोयो, ये दो कंपनियां अच्छियां ने, इन्हां दी वायरिंग अच्छी हुंदी है ते हुंदी भी जिहड़ी है प्योर कापर दी है। बस इन्हां 'च हाली एक मसला ये आ कि CD70 दी वायरिंग है जिहड़ी ओहदा CDI वगैरह जिहड़ा वा सीट थल्ले वा ते ਇਹ ਹੁਣ ਕੰਪਨੀ ਨੂੰ ਚਾਹੀਦਾ ਵਾ ਚਲੋ ਵੀ ਨਵੇਂ ਮਾਡਲ ਦੀ ਜਿਸ ਤਰ੍ਹਾਂ ਆ ਰਹੀ ਹੈ ਵਾਇਰਿੰਗ ਉਸ ਤਰ੍ਹਾਂ ਬਣਾ ਲੈਣ। ਅੱਛਾ 9 ਸਾਲ ਹੋ ਗਏ ਆ, ਹਾਲੀ ਤੀਕਰ ਨਾ ਟੋਇਓ ਵਾਲਿਆਂ ਨੇ ਸੋਚਿਆ ਇਸ ਬਾਰੇ 'ਚ, ਨਾ ਹੀ ਹੁਰੈਰਾ ਵਾਲਿਆਂ ਨੇ ਸੋਚਿਆ ਇਸ ਬਾਰੇ 'ਚ। ਪੈਸੇ ਵਧਾਈ ਜਾ ਰਹੇ ਨੇ ਤੇ ਤਾਰਾਂ ਉੱਥੇ ਹੀ ਖੜੋਤੀਆਂ ਨੇ ਇਹਨਾਂ ਦੀਆਂ ਛੋਟੀਆਂ। ਵੀ ਮਾਡਲ ਹੁਣ ਨਵੇਂ ਆ ਗਏ ਆ, ਇਹ ਉੱਥੇ ਹੀ ਖੜੋਤੇ ਨੇ, ਟੋਇਓ ਵਾਲੇ ਵੀ ਤੇ ਹੁਰੈਰਾ ਵਾਲੇ ਵੀ। ਤੇ ਇਹ ਜਿਹੜਾ ਕਲਿੱਪ ਆ ਇਹਨੂੰ ਅਸੀਂ ਹੁਣ ਬਿਲਕੁਲ ਨਾਲ ਹੀ ਲਾ ਦੇਵਾਂਗੇ ਤਾਂ ਕਿ ਦੁਬਾਰਾ ਇਹਦੇ ਵਿੱਚ ਅੜ ਕੇ ਵਾਇਰਿੰਗ ਨਾ ਟੁੱਟੇ। ਇਹਨੂੰ ਵਾਇਰਿੰਗ ਨੂੰ ਫਰੇਮ ਦੇ ਵਿੱਚੋਂ ਕੱਢ ਕੇ ਤੇ ਅੱਗੇ ਹੈਡਲਾਈਟ ਤੇ ਲੈ ਜਾਂਦੇ ਹਾਂ ਕਿਉਂਕਿ ਇਹਦੇ ਸਾਰੇ ਕਨੈਕਸ਼ਨ ਅੱਗੇ ਹੀ ਨੇ। ਇਹ ਹੈਗੀਆਂ ਨੇ ਪਿੱਛੇ ਦੀਆਂ ਤਾਰਾਂ ਇਸ਼ਾਰੇ ਦੀਆਂ ਤੇ ਬੈਕ ਲਾਈਟ ਦੀਆਂ। CDI ਵਗੈਰਾ ਤੇ ਇੱਥੋਂ ਉਤਾਰ ਲਵਾਂਗੇ, ਉਤਾਰ ਕੇ ਤੇ ਟਾਪੇ ਦੇ ਵਿੱਚ ਇਹਦੀ ਸੈਟਿੰਗ ਹੋਏਗੀ ਕਿਉਂਕਿ ਵਾਇਰਿੰਗ ਦਾ ਤੇ ਕੰਪਨੀ ਵਾਲਿਆਂ ਨੇ ਕੋਈ ਸੋਚਿਆ ਨਹੀਂ ਆ, ਨਾ ਹੁਰੈਰਾ ਕੰਪਨੀ ਵਾਲਿਆਂ ਨੇ ਸੋਚਿਆ ਵਾ ਤੇ ਨਾ ਹੀ ਟੋਇਓ ਵਾਲਿਆਂ ਨੇ। ਅਗਰ ਇਹ ਵੀਡੀਓ ਅਗਰ ਦੇਖ ਲੈਣਗੇ ਤੇ ਸ਼ਾਇਦ ਕੋਈ ਥੋੜ੍ਹਾ ਜਿਹਾ ਸੋਚ ਲੈਣਗੇ ਇਸ ਬਾਰੇ 'ਚ, ਅਗਰ ਨਾ ਦੇਖਣਗੇ ਤੇ ਫਿਰ ਤੇ ਮੁਸ਼ਕਲ ਆ। ਲੇਕਿਨ ਸੋਚਣਾ ਚਾਹੀਦਾ ਵਾ ਜਾਂ ਜਿਹੜਾ ਕੋਈ ਬਣਾ ਰਿਹਾ ਵਾ ਟੋਇਓ ਜਾਂ ਹੁਰੈਰਾ ਵਾਇਰਿੰਗ ਤੇ ਉਹ ਕੰਪਨੀ ਨੂੰ ਕਹਿ ਦੇਵੇ ਭਾਈ ਇਹ ਜਿਹੜਾ ਸੈਟਿੰਗ ਕਰ ਦੇਵੇ ਇਹਦੀ, ਤਾਂ ਕਿ ਆਰਾਮ ਨਾਲ ਜਿਹੜਾ ਵਾ ਤਾਂ ਕਿ ਅਸੀਂ ਵਾਇਰਿੰਗ ਵਿੱਚ ਪਾਈਏ ਤੇ ਫਟਾਫਟ ਤਾਰਾਂ ਲਾਈਏ, ਕੋਈ ਦਿੱਕਤ ਨਾ ਆਵੇ, ਸਾਨੂੰ ਕੋਈ ਮੁਸ਼ਕਲ ਪੇਸ਼ ਨਾ ਆਵੇ। ਉਸ ਤੋਂ ਬਾਅਦ ਜਦੋਂ ਵੀ ਵਾਇਰਿੰਗ ਕਰਨੀ ਹੋਵੇ ਪਹਿਲੇ ਗ੍ਰਿਪ ਮਿਲਾ ਕੇ ਤਾਰਾਂ ਵੀ ਮਿਲਾ ਕੇ ਵੀ ਉਹਦੀ ਤਾਰ ਉਹਦੇ ਵਿੱਚ ਬਰਾਬਰ ਲੱਗਣ ਦੀ ਹੈ ਕਿ ਨਹੀਂ। ਅਗਰ ਤਾਰਾਂ ਬਰਾਬਰ ਨਹੀਂ ਹੈਗੀਆਂ, ਉੱਤੇ ਥੱਲੇ ਨੇ, ਤੇ ਤਾਰਾਂ ਨਿਪਲਾਂ ਕੱਢ ਕੇ ਆਪਣੀ ਜਗ੍ਹਾ 'ਤੇ ਰੱਖ ਲੈਣੀਆਂ ਨੇ। ਜਿਵੇਂ ਪਹਿਲੇ ਉਸ ਗ੍ਰਿਪ 'ਚ ਲੱਗੀਆਂ ਹੁਣ ਉਵੇਂ ਹੀ ਉਸ ਗ੍ਰਿਪ 'ਚ ਲਾਉਣੀਆਂ ਨੇ। ਬਾਸ ਟਾਈਮ ਐਵੇਂ ਹੁੰਦਾ ਵਾ ਕਿ ਅਸੀਂ ਜਿਹੜਾ ਨਾ ਤਾਰਾਂ ਗ੍ਰਿਪ ਨਾਲ ਗ੍ਰਿਪ ਫਸਾ ਦਿੰਦੇ ਹਾਂ। ਕਾਫੀ ਮਿਸਤਰੀ ਜਿਹੜੇ ਨੇ ਉਹ ਆਰਾਮ ਨਾਲ ਇਸੇ ਤਰ੍ਹਾਂ ਹੀ ਵਾਇਰਿੰਗ ਕਰ ਲੈਂਦੇ ਨੇ
ਵੀ ਭਾਈ ਗ੍ਰਿਪ ਨਾਲ ਗ੍ਰਿਪ ਫਸਾਣੇ ਹੁੰਦੇ ਆ, ਲੇਕਿਨ ਗ੍ਰਿਪ ਨਾਲ ਗ੍ਰਿਪ ਨਹੀਂ, ਬਾਸ ਟਾਈਮ ਤਾਰਾਂ ਗਲਤ ਹੋ ਜਾਂਦੀਆਂ ਨੇ। ਜਿਵੇਂ CDI ਦੇ ਗ੍ਰਿਪ ਵੀ, ਇਲੈਕਟ੍ਰੀਫਾਇਰ ਦੇ ਗ੍ਰਿਪ ਵੀ, ਉੱਤੇ ਮੀਟਰ ਦੇ ਗ੍ਰਿਪ ਵੀ ਅਕਸਰ ਕਾਰ ਤਾਰਾਂ ਬਦਲ ਦਿੰਦੇ ਨੇ ਤੇ ਪਤਾ ਨਹੀਂ ਲੱਗਦਾ। ਉਹਦੀ ਵਜ੍ਹਾ ਤੋਂ ਬਾਅਦ ਵਿੱਚ ਬੜੀ ਟੈਨਸ਼ਨ ਹੁੰਦੀ ਹੈ। ਉਸ ਤੋਂ ਬਾਅਦ CDI ਦਾ ਗ੍ਰਿਪ ਆ, ਇਹਦੇ ਵੀ ਇਹ ਰਬਟਾਂ ਨਿਕਲੀਆਂ ਨੇ ਬਾਹਰ। ਰਬਟਾਂ ਨੂੰ ਜਿਹੜਾ ਅੰਦਰ ਕਰਕੇ ਫਸਾ ਦਾਂਗੇ ਤਾਂ ਕਿ ਇਹਦੇ 'ਚ ਪਾਣੀ ਨਾ ਜਾਵੇ। ਤੇ ਦੂਸਰਾ ਇਹ ਵੀਡੀਓ ਵੀ ਜ਼ਰਾ ਲੰਬੀ ਆ ਕਿਉਂਕਿ ਇਹ ਮੁਕੰਮਲ ਵਾਇਰਿੰਗ ਦੀ ਵੀਡੀਓ ਆ, ਇਸ ਲਈ ਜਿਹੜਾ ਨਾ ਇਹ ਥੋੜੀ ਲੰਬੀ ਹੋ ਗਈ ਆ, ਕਿਉਂਕਿ ਨਾ ਅਸੀਂ ਇਹਦੇ ਵਿੱਚ ਵੀ ਪਾਰਟ 1 ਜਾਂ ਪਾਰਟ 2 ਵਾਲਾ ਸਿਸਟਮ ਨਹੀਂ ਰੱਖਿਆ। ਅਸੀਂ ਇੱਕੋ ਦਫਾ ਹੀ ਇਹਦੀ ਵਾਇਰਿੰਗ ਬਣਾ ਕੇ ਤੇ ਦਿਖਾ ਰਹੇ ਹਾਂ ਵੀਡੀਓ ਮੁਕੰਮਲ, ਤਾਂ ਕਿ ਅਗਰ ਕਿਸੇ ਨੇ ਵਾਇਰਿੰਗ ਕਰਨੀ ਹੋਵੇ ਇਹਨੂੰ ਦੇਖ ਕੇ ਤੇ ਉਹਨੂੰ ਪਰੇਸ਼ਾਨੀ ਨਾ ਪੇਸ਼ ਆਵੇ ਕੋਈ ਵੀ। ਉਸ ਤੋਂ ਬਾਅਦ ਇਹ ਗ੍ਰਿਪ ਵਾ ਇਲੈਕਟ੍ਰੀਫਾਇਰ ਦਾ, ਲੇਕਿਨ ਇਲੈਕਟ੍ਰੀਫਾਇਰ ਦੀ ਵੀ ਉਹੀ ਮਸਲਾ, ਤਾਰਾਂ ਛੋਟੀਆਂ ਨੇ। ਇਹਦੀ ਸੈਟਿੰਗ ਜਿਹੜਾ ਵਾ ਹੁਣ ਨਵੀਂ ਬਣੇਗੀ। ਇਸ ਜਗ੍ਹਾ ਤੇ ਅਸੀਂ ਸੈੱਟ ਕਰਾਂਗੇ ਇਹਨੂੰ। ਇਹਦੀ ਤਾਂ ਰਬੜ ਟੁੱਟੀ ਆ, ਗੁਜ਼ਾਰਾ ਕਰੇਗੀ, ਲੇਕਿਨ ਇਹ ਜਿਹੜਾ ਵਾ ਇਲੈਕਟ੍ਰੀਫਾਇਰ ਵਾਲਾ ਸਿਸਟਮ ਆ, ਇਹਦੇ ਵਾਸਤੇ ਅਸੀਂ ਇਹ ਪੱਤੀ ਲਈ ਆ। ਇਲੈਕਟ੍ਰੀਫਾਇਰ ਪੱਤੀ ਦੇ ਉੱਤੇ ਲਾ ਕੇ ਇੱਥੇ ਫਿਰ ਇਹਨੂੰ ਜਿਹੜਾ ਨਾ ਟੂਲ ਬਾਕਸ ਦੇ ਨਾਲ ਅਸੀਂ ਟੈਟ ਕਰ ਦੇਵਾਂਗੇ। ਨਟ ਵੀ ਆ ਗਿਆ ਇਹਦਾ। ਇਹਨੂੰ ਹੁਣ ਲਾਵਾਂਗੇ ਅਸੀਂ ਇਸੇ ਜਗ੍ਹਾ ਤੇ ਟੈਟ ਕਰਕੇ। ਇਹ ਟੂਲ ਬਾਕਸ ਵਾਲਾ ਜਿਹੜਾ ਬੋਲਟ ਹੈ ਨਾ, ਇਹਨੂੰ ਖੋਲਾਂਗੇ। ਤੇ ਇਸ ਜਗ੍ਹਾ ਤੇ ਅਸੀਂ ਇਲੈਕਟ੍ਰੀਫਾਇਰ ਇਹਦਾ ਫਿੱਟ ਕਰ ਦੇਵਾਂਗੇ। ਇਹਦੇ ਨਾਲ ਇਹ ਹੋਏਗਾ ਕਿ ਇਲੈਕਟ੍ਰੀਫਾਇਰ ਵੀ ਸਾਈਡ ਤੇ ਹੋ ਜਾਏਗਾ, ਵਰਨਾ ਇੱਥੇ ਫਰੇਮ ਦੇ ਵਿੱਚ ਇੱਕ ਨਟ ਆ, ਅਗਰ ਉੱਥੇ ਲਾਨੇ ਆ ਤੇ ਫਿਰ ਜ਼ਰਾ ਵਾਇਰਿੰਗ ਦਾ ਵੀ ਜ਼ਿਆਦਾ ਗੁੰਝਲ ਪੈ ਜਾਏਗਾ। ਉਸੇ ਜਗ੍ਹਾ ਤੇ ਹੀ ਸੁਰਾਖ ਆ ਤੇ ਉਸੇ ਜਗ੍ਹਾ ਤੇ ਹੀ ਤਾਰਾਂ ਨੇ। ਤੇ ਇੱਥੇ ਅਸੀਂ ਟੈਟ ਕਰ ਦੇਵਾਂਗੇ। ਇਹ ਟੈਟ ਕਰਨ ਤੋਂ ਬਾਅਦ ਜਿਹੜਾ ਨਾ ਅਸੀਂ ਲਾਵਾਂਗੇ ਇਹਦਾ ਫਲੈਸ਼ਰ। ਇਹਦਾ ਗ੍ਰਿਪ ਬਿਲਕੁਲ ਖਾਲੀ ਪਿਆ ਵਾ ਹਾਲੇ। ਇਹ ਇਲੈਕਟ੍ਰੀਫਾਇਰ ਟੈਟ ਹੋ ਗਿਆ ਤੇ ਇਹਨੂੰ ਥੋੜਾ ਅੰਦਰ ਕਰ ਦਿੰਦੇ ਆ ਇਸ ਜਗ੍ਹਾ ਤੇ। ਹੁਣ ਥੱਲੇ ਇਹਦਾ ਬੋਲਟ ਵੀ ਅੱਛੀ ਤਰ੍ਹਾਂ ਟੈਟ ਕਰ ਦਿੰਦੇ ਆ।
ਇਹ ਰਹਿ ਗਈਆਂ ਨੇ ਜੀ ਪਲੱਗ ਕੋਇਲ ਦੀਆਂ ਤਾਰਾਂ। ਇਹਦਾ ਵੀ ਸਿਸਟਮ ਹਾਲੀ ਤੱਕ ਉਹੀ ਪੁਰਾਣੇ ਮਾਡਲ ਵਾਲਾ ਹੀ ਆ, ਜਿਵੇਂ ਮੈਂ ਪਹਿਲੇ ਦੱਸਿਆ ਸੀ ਬਈ ਇਹ ਨਵੇਂ ਮਾਡਲ ਦੀਆਂ ਤਾਰਾਂ ਹੁਣ ਸੈੱਟ ਕਰ ਦੇਣ ਇਹਦੇ ਤੇ, ਤਾਂ ਕਿ ਜਿਹੜਾ ਵੀ ਕੋਈ ਉਹ ਲਵੇ ਵਾਇਰਿੰਗ ਨਵੀਂ ਤੇ ਉਹਦਾ ਸਿਸਟਮ ਜਿਹੜਾ ਨਾ ਐਵੇਂ ਆ ਜਾਵੇ। ਤਾਰ ਛਿਲ ਕੇ ਇੱਥੋਂ ਇਹਦੇ ਨਾਲ ਹੀ ਜੁਆਇਨ ਕਰ ਦਾਂਗੇ ਅਸੀਂ। ਤੇ ਹੁਣ ਇਹਨੂੰ ਕਰ ਦਿੰਨੇ ਆ ਅੱਛੀ ਤਰ੍ਹਾਂ ਟੇਪ। ਟੇਪ ਅੱਛੀ ਤਰ੍ਹਾਂ ਕਰ ਕੇ ਉਸ ਤੋਂ ਬਾਅਦ ਉੱਤੇ ਹੀ ਥੱਲੇ ਅਸੀਂ ਇਹਨੂੰ ਤਾਰ ਨੂੰ ਫਸਾ ਦਾਂਗੇ ਕਲਿੱਪ ਦੇ ਵਿੱਚ, ਤਾਂ ਕਿ ਨਾ ਹਿੱਲੇ ਤੇ ਨਾ ਹੀ ਜਿਹੜਾ ਨਾ ਮਿਸਿੰਗ ਕਰੇ ਗੱਡੀ, ਨਾ ਟੇਪ ਉਤਰੇ। ਲੈਸ਼ਰ ਇੱਥੇ ਹੀ ਸੈੱਟ ਕਰ ਦੇਵਾਂਗੇ। ਇਹਨੂੰ ਜ਼ਰਾ ਫਸਾ ਦਿੰਨੇ ਆ ਇੱਥੇ। ਇੱਥੋਂ ਦੀ ਹੁਣ ਵਾਇਰਿੰਗ ਵੀ ਉਵੇਂ ਮੁਕੰਮਲ ਹੋ ਗਈ ਆ। ਹੁਣ ਅਸੀਂ ਆਵਾਂਗੇ ਪਿੱਛੇ ਇਸ਼ਾਰੇ ਵਾਲੀ ਸਾਈਡ ਤੇ, ਕਿਉਂਕਿ ਇਹ ਵਾਇਰਿੰਗ ਸਾਰੀ ਆਪ ਕਰਨੀ ਆ। ਕੋਈ ਵੀ ਤਾਰ ਬੱਚੇ ਕੋਲੋਂ ਨਹੀਂ ਲਵਾਉਣੀ ਅਸੀਂ, ਨਾ ਸ਼ਰਗਿੱਦ ਕੋਲੋਂ। ਇੱਕ ਇਸ਼ਾਰਾ ਇਹਦਾ ਖਤਮ ਆ, ਉਹ ਬੱਚੇ ਨੂੰ ਅਸੀਂ ਕਹਿ ਦਿੰਦੇ ਹਾਂ ਖੋਲ ਕੇ ਜਿਹੜਾ ਨਾ ਇੱਕ ਇਸ਼ਾਰਾ ਲਾ ਦੇਗਾ ਬਸ। ਇਹਦੀਆਂ ਤਾਰਾਂ ਵੀ ਬਿਲਕੁਲ ਡੈਮੇਜ ਹੋਈਆਂ ਨੇ। ਰਬੜ ਟੁੱਟੀ ਪਈ ਹੈ ਇਹਦੀ, ਤਕਰੀਬਨ ਸਾਰਾ ਹੀ ਖਤਮ ਹੈ ਇਸ਼ਾਰਾ। ਬੈਕਲਾਈਟ ਦੀ ਅਰਥ ਵਾਲੀ ਤਾਰ ਤੇ ਇਸ਼ਾਰਾ ਖੁੱਲ ਗਿਆ ਵਾ। ਇਹਦਾ ਇਸ਼ਾਰਾ ਖੋਲ ਕੇ ਇਸ਼ਾਰਾ ਹੋਰ ਲਾਣੇ ਆ, ਨਹੀਂ ਪਿਆ ਤੇ ਫਿਰ ਅਸੀਂ ਉਹ ਬੱਚੇ ਨੂੰ ਕਹਿੰਦੇ ਆ ਕੋਈ ਇਸ਼ਾਰਾ ਕਿ ਉਹ ਲਾ ਦੇਣ। ਬੈਕਲਾਈਟ ਦੀਆਂ ਤਾਰਾਂ ਲਾਉਂਦੇ ਆ, ਜ਼ਰਾ ਇਸ਼ਾਰਾ ਲੇਟ ਆ। ਇੱਕ ਕਲੇਜੀ ਤਾਰ ਹੈਗੀ ਉਹਦੀ ਬੈਕਲਾਈਟ ਦੀ, ਤੇ ਇਹ ਤਾਰ ਸਬਜ਼ ਲਕੀਰ, ਉਹ ਪੀਲੀ ਲਕੀਰ ਸਬਜ਼ ਰੰਗ ਦੀ ਤਾਰ। ਤੇ ਹੁਣ ਖੱਬੀ ਸਾਈਡ ਦਾ ਇਸ਼ਾਰਾ ਵਾ, ਔਰੇਂਜ ਕਲਰ ਦੀ ਤਾਰ ਇਹਦੀ ਇਹ ਲੱਗ ਗਈ ਆ। ਹੁਣ ਇਹ ਸਫੈਦ ਤਾਰ ਇਸ਼ਾਰੇ ਦੀ ਅਰਥ ਦੇ ਵਿੱਚ ਲਾਵਾਂਗੇ। ਇਹ ਬੈਕਲਾਈਟ ਵਾਲੀ ਨਿੱਪਲ ਦੇ ਨਾਲ ਹੀ ਅਸੀਂ ਅਰਥ ਲਾ ਦੇਵਾਂਗੇ ਇਹਦਾ। ਇੱਕ ਤਾਰ ਰਹਿ ਗਈ ਹੈ ਪਰਲੇ ਇਸ਼ਾਰੇ ਦੀ, ਉਹ ਸਿਰਫ ਇਸ਼ਾਰਾ ਨਵਾਂ ਲਾ ਕੇ ਜਾਂ ਕੋਈ ਵੀ ਇਸ਼ਾਰਾ ਪੁਰਾਣਾ ਲਾ ਕੇ ਅਸੀਂ ਉਹ ਬੱਚਾ ਲਾ ਦੇਗਾ ਤਾਰ। ਤੇ ਅਸੀਂ ਹੁਣ ਇੱਥੋਂ ਫਿੱਟ ਕਰਦੇ ਜਾਵਾਂਗੇ ਗੱਡੀ ਐਸਾ ਐਸਾ ਪਿੱਛੋਂ, ਤਾਂ ਕਿ ਅੱਗੇ ਜਾਈਏ ਸਾਡਾ ਪਿੱਛੋਂ ਕੰਮ ਮੁਕੰਮਲ ਹੋਵੇ। ਅੱਗੇ ਅਸੀਂ ਜਲਦੀ ਜਲਦੀ ਤਾਰਾਂ ਲਾਵਾਂਗੇ ਤੇ ਫਿੱਟ ਕਰ ਦੇਵਾਂਗੇ ਹੈਡਲਾਈਟ ਵੀ। ਫਿਲਟਰ ਚੜ ਗਿਆ ਸਾਡਾ ਉਹ ਕਾਰਬੇਟਰ ਤੇ।
ਹੁਣ ਜਿਹੜਾ ਵਾ बैटरी ਦੀ ਰੱਖ ਕੇ ਇਹਦੇ ਕਨੈਕਸ਼ਨ ਕਰਾਂਗੇ ਤੇ ਇੱਥੋਂ ਫਿੱਟ ਕਰਦੇ ਜਾਵਾਂਗੇ ਆਹਿਸਤਾ ਆਹਿਸਤਾ। बैटरी ਦੀ ਪੱਤੀ ਵੀ ਲਾ ਦਿੰਨੇ ਆ। ਇਹ ਤਾਰਾਂ ਅੰਦਰ ਕਰ ਦੇਵਾਂਗੇ। ਫਿਲਟਰ ਦੇ ਉੱਤੋਂ ਦੀ ਆਣੀਆਂ ਸੀ, ਫਿਰ ਇੱਥੇ ਪੂਰੀਆਂ ਹੋਣੀਆਂ ਸੀ, ਲੇਕਿਨ ਫਿਲਟਰ ਦੇ ਉੱਤੇ ਅਸੀਂ ਨਹੀਂ ਰੱਖੀਆਂ ਇਹ ਤਾਰਾਂ। ਟੀ ਰਾਡ ਨਾਲ ਟੈਟ ਕਰਕੇ ਟਾਪਾ ਵੀ ਲਾ ਦੇਵਾਂਗੇ ਇਹਦਾ। ਇਹ ਹੋ ਗਿਆ ਮੁਕੰਮਲ। ਤੇ ਹੁਣ ਅੱਗੇ ਜਿਹੜਾ ਨਾ ਇਹਦਾ ਹੈਡਲਾਈਟ ਤੇ ਅੱਗੇ ਸਾਰੀਆਂ ਤਾਰਾਂ ਮੁਕੰਮਲ ਕਰਨੀਆਂ ਨੇ, ਲਾਣੀਆਂ ਨੇ। ਤੇ ਸਭ ਤੋਂ ਪਹਿਲੇ ਲਵਾਂਗੇ ਮੀਟਰ ਦਾ ਗ੍ਰਿਪ ਅਸੀਂ ਇਹਦਾ। ਇਹ ਮੀਟਰ ਦਾ ਗ੍ਰਿਪ ਆ। ਇਹਦੀਆਂ ਵੀ ਤਾਰਾਂ ਚੈੱਕ ਕਰਕੇ ਲਾਣਾ ਤਾਂ ਕਿ ਕੋਈ ਤਾਰ ਅੱਗੇ ਪਿੱਛੇ ਨਾ ਹੋਵੇ। ਹੁਣ ਲਾਵਾਂਗੇ ਬੈਟਰੀ ਦੀ ਤਾਰ, ਲਾਲ ਤਾਰ। ਇਹ ਲਾਵਾਂਗੇ ਸੁੱਚ ਦੇ ਨਾਲ। ਮੇਨ ਤਾਰ ਤੇ ਇਹ ਸੁੱਚ ਤੋਂ ਵਾਪਸੀ ਮੇਨ ਤਾਰ ਦਾ ਕਰੰਟ ਸੁੱਚ ਔਨ ਕਰਦੇ ਹੋਏ ਜਿਹੜਾ ਆਉਂਦਾ ਉਹ। ਇਹ ਵਾਇਰਿੰਗ ਦੀ ਤਾਰ ਕਾਲੇ ਰੰਗ ਦੀ ਹੈ। ਅਸੀਂ ਦੂਸਰੀ ਵੀਡੀਓ ਵੀ ਬਣਾਈ ਹੈ, ਉਹਦਾ ਅਸੀਂ ਲਿੰਕ ਇਸੇ ਵੀਡੀਓ ਦੇ ਥੱਲੇ ਦੇ ਦੇਵਾਂਗੇ। ਤੇ ਅਗਰ ਉਹ ਵੀਡੀਓ ਇਹ ਦੇਖਣ ਤੋਂ ਬਾਅਦ ਉਹ ਵੀਡੀਓ ਵੀ ਦੇਖ ਲੈਣਾ, ਕਿਉਂਕਿ ਉਹਦੇ ਵਿੱਚ ਜ਼ਿਆਦਾ ਡਿਟੇਲ ਨਾਲ ਅਸੀਂ ਇਕੱਲੀ ਇਕੱਲੀ ਤਾਰ ਦਾ ਦੱਸਿਆ ਵਾ। ਹੁਣ ਸੁੱਚ ਬੰਦ ਵਾਲੀ ਤਾਰ ਕਾਲੀ ਸਫੈਦ। ਇਹ ਵੀ ਅਗਲੇ ਇਸ਼ਾਰੇ ਦੀ ਤਾਰ ਵੀ ਗਲੀ ਪਈ ਹੈ ਬਿਲਕੁਲ। ਪੁਰਾਣੀ ਵਾਇਰਿੰਗ ਚੋਂ ਤਾਰ ਲੈ ਕੇ ਤੇ ਅਸੀਂ ਇਹਦੇ ਇਸ਼ਾਰੇ ਦਾ ਕਨੈਕਸ਼ਨ ਕਰਾਂਗੇ। ਜਿਹੜੀ ਵੀ ਨਿੱਪਲ ਲਾਵਾਂਗੇ ਟੈਟ ਕਰਕੇ ਅੱਛੀ ਤਰ੍ਹਾਂ ਫੇਰ ਲਾਵਾਂਗੇ। ਉਸ ਤੋਂ ਬਾਅਦ ਹੈਡਲਾਈਟ ਦੀ ਪੀਲੀ ਤਾਰ ਜਿਹੜੀ ਹੈ ਤੇ ਇੱਕ ਕਲੇਜੀ ਤਾਰ ਬੈਕ ਲਾਈਟ ਦੀ। ਇਹਦੀਆਂ ਦੋ ਸੰਭਲੀਆਂ ਨੇ, ਪੁਰਾਣਾ ਮਾਡਲ ਹੈ। ਇਹਦੀਆਂ ਇਸ ਸਾਈਡ ਤੇ ਅਲੱਗ ਤਾਰਾਂ ਨੇ। ਲਾਈਟ ਦੀ ਕਨੈਕਸ਼ਨ ਇੱਕ ਸਾਈਡ ਤੇ ਆ, ਰੇਸ ਵਾਲੀ ਸਾਈਡ ਤੇ ਹਾਈ ਲੋ ਦੇ, ਤੇ ਦੂਸਰੇ ਉਹ ਖੱਬੀ ਸਾਈਡ ਤੇ ਕਲੱਚ ਵਾਲੀ ਸਾਈਡ ਤੇ। ਉਸ ਤੋਂ ਬਾਅਦ ਬੈਕ ਲਾਈਟ ਦੀ ਤਾਰ ਹੈ ਜਿਹੜੀ ਪਿੱਛੇ ਵੀ ਜਾ ਰਹੀ ਹੈ ਤੇ ਮੀਟਰ ਦੇ ਵਿੱਚ ਵੀ ਆ ਰਹੀ ਹੈ। ਨਿੱਪਲ ਜਿਹੜੀ ਲਾਣੀ ਹੈ ਅਸੀਂ ਟੈਟ ਕਰਕੇ ਲਾਣੀ ਹੈ ਤਾਂ ਕਿ ਬਾਅਦ ਵਿੱਚ ਲੂਜ਼ ਨਾ ਹੋਵੇ ਕੋਈ ਵੀ ਨਿੱਪਲ। ਉਸ ਤੋਂ ਬਾਅਦ ਫਲੈਸ਼ਰ ਵਾਲੀ ਤਾਰ ਲਾਵਾਂਗੇ। ਇਹ ਇਸ਼ਾਰੇ ਬਟਨ ਵਾਲੀ ਤਾਰ ਆ। ਉਸ ਤੋਂ ਬਾਅਦ ਇਹ ਇਸ਼ਾਰੇ ਦੀ ਤਾਰ ਖੱਬੀ ਸਾਈਡ ਦੇ। ਇਹ ਤਾਰਾਂ ਸਾਡੇ ਕੋਲੋਂ ਗਲਤ ਲੱਗ ਗਈਆਂ ਜੀ, ਅਸੀਂ ਲੇਕਿਨ ਦੁਬਾਰਾ ਵਾਪਸੀ ਕੱਢਾਂਗੇ ਇਹਨਾਂ ਨੂੰ।
गलत लग गई है साढ़े को। सीधे हाथ तले इशारे की तार है, उस्मानी कलर, हल्का हल्का नीला। उस तो बाद है ऑरेंज कलर वाली तार। इतने सानू एक्स्ट्रा यही एक्स्ट्रा तार असी इतों लानी है इशारे नू। ये तार असी अर्थ दे विच ला देवांगे इशारे दी। अर्थ दे विच इशारे दे कनैक्शन हो गए। हुण ब्रेक स्विच दीयां तारां ते हारन दीयां तारां रह गईयां ने बस। ये हारन बटन वाली तार असैम्बली दे विचों आ रही काले रंग दी। ये भी स्विच दी तार दे नाल लगेगी। वापसी करंट आंदा जिहदे च स्विच दा। यह ब्रेक स्विच दी तार है। ये भी स्विच दी काली तार नाल ते एक जिहड़ी पिछे आ रही है उहदे नाल लावांगे। ये हारन बटन वाली तार है, हल्का सबज रंग। इशारे वाली तार ते टेप करनी है बस, बाकी होर किसी तार ते टेप नहीं होएगी। एक कनेक्शन तकरीबन मुकम्मल हो गए ने। हुण हेडलाइट करांगे फिट। हारन दीयां तारां हारन दीयां दोवें निपलां लाउण तो बाद हेडलाइट केस चढ़ावांगे ते फिट कर दांगे। वायरिंग हेडलाइट केस च पा के ते फिट कर देवांगे हुण। हेडलाइट दे दोवें बोल्ड
तकरीबन हुण वीडियो भी मुकम्मल हो गई है साडी। ਹੈਡਲਾਈਟ ਦਾ ਹੋਲਡਰ ਦਾ ਅਰਥ ਟੁੱਟਿਆ ਹੋਇਆ ਸੀ, ਉਹ ਅਸੀਂ ਅਲੱਗ ਤਾਰ ਅਰਥ ਵਾਸਤੇ ਇਸ ਲਈ ਲਾਈ ਆ। ਹੋਲਡਰ ਬਾਕੀ ਜੈਨੂਅਨ ਆ ਇਹਨਾਂ ਦਾ। ਹੈਡਲਾਈਟ ਦੇ ਪੇਚ ਲੱਗ ਗਏ ਨੇ ਤੇ ਇਹ ਸੀਟ ਵੀ ਅਸੀਂ ਰੱਖ ਦਿੱਤੀ ਹੈ ਉੱਤੇ। ਤੇ ਹੁਣ ਕਰਵਾਨੇ ਆ ਜੀ ਚੈੱਕ ਤੁਹਾਨੂੰ। ਹਾਰਨ ਵੀ ਠੀਕ ਹੈ, ਉਸ ਤੋਂ ਬਾਅਦ ਇਸ਼ਾਰੇ ਠੀਕ ਨੇ। ਗੱਡੀ ਸਟਾਰਟ ਕਰਕੇ ਹੈਡਲਾਈਟ ਚੈੱਕ ਕਰਦੇ ਹਾਂ, ਇਹ ਵੀ ਠੀਕ ਹੈ। ਤੇ ਇਸੇ ਤਰ੍ਹਾਂ ਹੀ ਹੁਣ ਬੈਕ ਸਾਈਡ ਤੇ ਚਲੇ ਜਾਂਦੇ ਆ। ਬੈਕ ਲਾਈਟ ਔਨ ਆ, ਇਸ਼ਾਰੇ ਔਨ ਆ ਤੇ ਇਹ ਵੀ ਔਨ ਆ। ਤੇ ਅੱਗੇ ਮੀਟਰ ਦਾ ਜਿਹੜਾ ਵਾ ਨਿਊਟਰਲ ਸਵਿਚ ਇਹਦਾ ਖ਼ਰਾਬ ਆ, ਉਹ ਇੰਜਨ ਦੇ ਅੰਦਰੋਂ ਪੱਤੀ ਹੀ ਖ਼ਰਾਬ ਆ ਇਹਦੀ। ਬਾਕੀ ਇਹਦੇ ਇਸ਼ਾਰਿਆਂ ਦਾ ਬਟਨ ਵੀ ਮੀਟਰ ਤੋਂ ਵੀ ਔਨ ਆ। ਉਸ ਤੋਂ ਬਾਅਦ ਹੈਡਲਾਈਟ ਦਾ ਹਾਈ ਲੋ ऑन कर लै। देखो जी हाई लो भी ठीक है। तो अगर वीडियो पसंद आए तो लाइक शेयर तो सबसक्राइब चैनल कर देना। यहो जी वीडियो होर भी असी इस टॉपिक पे बनाते रहने मजीद। अल्लाह हाफिज़।